हाँ जी सत श्री अकाल जी सारन सो पंजाब मीडिया में थोड़ा बहुत बहुत स्वागत करते हैं। तो अज आपां गल करन जा रहे हैं फैक्ट्स बारे। सो कुछ वो डूंगियां जानकारियां जो शायद थोड़ा नहीं पता होणगियां। तो सब तो पहले गल करते हैं जो तुम अपनी स्क्रीन पर एक घड़ी देख रहे हो जिसका नाम है ब्राइटलिंग एमरजेंसी 2। तो इसकी कीमत है 11.5 लाख रुपये। पर सोचने वाली गल यह है कि इंसान ने घड़ी में सिर्फ समा देखना होंगे तो फिर इसके इन्ने पैसे क्यों। सो थानू दस दिए कि यह एक खास किस्म की घड़ी है। यह घड़ी थोड़ी जान भी बचा सकती है। तो यह जान बचाने की किमें है उस बारे गल करते हैं। मान लो तुसी दुनिया के किसी भी कोने दे विच फस गए हो जिथे कोई भी इंसान ते कोई भी इंटरनेट की सुविधा नहीं है तो इस सिचुएशन लई इस घड़ी विच एक बटन है जो तुसी एमरजेंसी सिचुएशन विच दब सकते हो ते जिस तो बाद थानू उत्थों दी नेवी आर्मी डिफेंस या कोई भी सर्विस बचाने लई आवेगी। ते ए बटन दबण तो बाद बाहर वल खिंचया जांदा है ते इस नूं बाहर वल खिंचण तो बाद एक एंटीना बन जांदा है ते उस तो बाद इस नूं आसमान वल करना पैंदा है ते जिस तो बाद अपने आप साडी लोकेशन फड़ी जांदी है। ते इस वॉच दे अंदर एक परसनल लोकेशन सिस्टम है जो सीधा सैटेलाइट नाल जुड़िया है ते इस विचों दो तरह दीआं फ्रीक्वेंसीआं निकलदीआं ने जिन्हां दा सीधा सिग्नल सैटेलाइट नूं जांदा है ते सैटेलाइट तो अलग अलग डिफेंस तक पहुँचता है ते जिस तो बाद डिफेंस सानूं बचाउण पहुंच जाती है। तो इस नूं बरतन लई 2 महीने विच एक बार चार्ज करना पैंदा है। तो यह घड़ी टाइम दिखाउणा तां बंद कर दिंदी है पर अपनी एमरजेंसी वाली बैटरी संभाल के रखती है। यह घड़ी 2013 विच बन के मार्केट विच आई सी ते उदों तों हुण तक इसने 20 लोकां दी जिंदगी बचाई है। तो जिन्हां कोल यह घड़ी सी उन्हां विचों एक अमेरिका दे फाइटर प्लेन दे पायलट भी सी जो इस दी मदद नाल जंगल विचों बच गए सी। तो जिथे हुण तुहानूं इह स्पैशल सहूलत दित्ती गई उत्थे इसका एक नैगेटिव पॉइंट भी है। तो इसका नैगेटिव पॉइंट यही आ कि जेकर गलती नाल घर विच किसी बच्चे ने इसका एमरजेंसी बटन बिना एमरजेंसी सिचुएशन तो दब दिता तो की होगा तो उस तो बाद डिफेंस नूं तैयारी करके उस जगह ते आना तो पवेगा। पर इत्थे एमरजेंसी सिचुएशन ना होने कारण घड़ी की टोटल अमाउंट का 50% मतलब कि 6 लाख रुपये थानू कंपनी नूं देने पैणगे जुर्माने के तौर पर। तो हुण गल करदे आं अगले फैक्ट की। यह जो तुसी स्क्रीन पर देख रहे हो यह फॉयल पेपर नहीं है। यह दिखने विच फॉयल पेपर वर्गा लगता है पर असल विच यह एक कंबल है। इस नूं एमरजेंसी ब्लैंकेट कहा जाता है ते आम तौर पर ही एमाजॉन वगैरह से आसानी नाल मिल जाता है। तो इस नूं उदों वरत्या जाता है जदों असी किसी पहाड़ ते जां जंगल विच जांदे आं जदों असी अपने नाल कंबल कैरी नहीं कर सकते पर इस एमरजेंसी ब्लैंकेट नूं लैके जा सकते हैं। पर यह सोचना भी बनता है कि लिफाफे वर्गा दिखण वाला कंबल का काम किवें दे सकता है। असल विच यह पॉलीएथिलीन नाम के मटीरियल नाल बनया हुंदा है जो कि साडे शरीर की हीट नूं बाहर नहीं निकल दिंदा। जदों असी इस नूं लपेट के बैठते हैं तो यह साडे शरीर की गर्मी नूं ही साडे लई गर्मी विच वरतदा है। तो इस दी कीमत सिर्फ 500 रुपये है। तो इस नूं तुसी एमाजॉन ते जाके चैक भी कर सकते हो। सो अगे वधण तों पहलां तुहानूं एक बहुत ही कमाल दी ऐप बारे दस दईए। सो जेकर तुसी ऑनलाइन रिचार्ज ते शॉपिंग करदे हो मतलब कि एमाजॉन फ्लिपकार्ट ते मिंत्रा वर्गियां वैबसाइट्स नूं यूज़ करदे हो तां तुहानूं सब नूं कैश करो जरूर यूज़ करना चाहिए है। सो तुहानूं दस दईए कि कैश करो इंडिया दा सब तों वड्डा कैशबैक ऐप है जो कि थानू हर तरह की ऑनलाइन शॉपिंग ते मैसिव कैशबैक ते रिवॉर्ड्स दिंदा है। ते कैश करो ते कमाया सारा कैशबैक रियल कैश हुंदा है मतलब या तो उसनू तुसी बैंक ट्रांसफर कर सकते हो या फिर उसनू एमाजॉन गिफ्ट वाउचर विच कन्वर्ट कर सकते हो। सो कैश करो नू यूज करने लई 2 सिंपल स्टैप ने। सब तो पहला तुसी डिस्क्रिप्शन विच दित्ते गए लिंक राही डाउनलोड करके इस विच साइन अप करना है ते उस तो बाद तुसी इस विच कोई भी वैबसाइट सिलेक्ट करो जिवें कि मैं एमाजॉन सिलेक्ट कर रहा हां ते उस तो बाद ऑरेंज बटन ते टैप करन नाल तुसी सीधा उस वैबसाइट ते पहुंच जावोगे। ते इत्थे हुण तुसी जिद्दां एमाजॉन ते शॉपिंग करदे हो उद्दां ही करनी है ते जदों प्रोडक्ट दी पेमेंट तुसी कर दित्ती उस तो बाद तुसी कैश करो दे माई अर्निंग सैक्शन विच जाके अपना कैशबैक चैक कर सकदे हो ते जदों कैशबैक कन्फर्म हो जाएगा तां तुसी इस नूं सीधा बैंक ट्रांसफर कर सकदे हो। सो इस नूं डाउनलोड करन लई तुहानूं इस दा लिंक डिस्क्रिप्शन विच मिल जाएगा ते साइन अप करन तों बाद फर्स्ट परचेज ते 25 रुपये एक्सट्रा भी। ते अगे गल करदे आं अब्राहम लिंकन जो कि अमेरिका दे
16ਵੇਂ ਰਾਸ਼ਟਰਪਤੀ ਸੀ ਤੇ ਇਹਨਾਂ ਦਾ ਮੁੰਡਾ ਰਾਬਰਟ ਲਿੰਕਨ ਇੱਕ ਵਾਰ ਟ੍ਰੇਨ ਦਾ ਸਫ਼ਰ ਕਰਦਾ ਹੋਇਆ ਇੱਕ ਸਟੇਸ਼ਨ ਤੇ ਉਤਰਿਆ ਤੇ ਪੈਰ ਸਲਿੱਪ ਹੋ ਜਾਣ ਕਾਰਨ ਚੱਲਦੀ ਟ੍ਰੇਨ ਦੇ ਸਾਹਮਣੇ ਆ ਗਿਆ ਸੀ ਤੇ ਉੱਥੇ ਰਾਬਰਟ ਦੀ ਜਾਨ ਐਡਵਿਨ ਬੂਥ ਨਾਮ ਦੇ ਇੱਕ ਬੰਦੇ ਨੇ ਬਚਾਈ ਸੀ ਤੇ ਕਮਾਲ ਦੀ ਗੱਲ ਇਹ ਹੈ ਕਿ ਇਸ ਘਟਨਾ ਤੋਂ ਕੁਝ ਮਹੀਨੇ ਬਾਅਦ ਐਡਵਿਨ ਬੂਥ ਦੇ ਸਕੇ ਭਰਾ ਨੇ ਅਬਰਾਹਮ ਲਿੰਕਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ ਮਤਲਬ ਇੱਕ ਭਰਾ ਨੇ ਉਸਦੇ ਮੁੰਡੇ ਦੀ ਜਾਨ ਬਚਾਈ ਤੇ ਦੂਜੇ ਨੇ ਉਸਦੇ ਪਿਤਾ ਦੀ ਹੱਤਿਆ ਕਰ ਦਿੱਤੀ ਸੋ ਸਾਨੂੰ ਇਸ ਤੋਂ ਇਹੀ ਸਮਝਣ ਨੂੰ ਮਿਲਦਾ ਹੈ ਕਿ ਪਰਿਵਾਰ ਵਿੱਚ ਕਿਸੇ ਇੱਕ ਬੰਦੇ ਦੇ ਗਲਤ ਹੋਣ ਕਾਰਨ ਸਾਨੂੰ ਪੂਰੇ ਪਰਿਵਾਰ ਨੂੰ ਜੱਜ ਨਹੀਂ ਕਰਨਾ ਚਾਹੀਦਾ ਕਹਿਣ ਦਾ ਮਤਲਬ ਕਿ ਹਰ ਇੱਕ ਬੰਦੇ ਦੀ ਸੋਚ ਅਲੱਗ ਅਲੱਗ ਹੁੰਦੀ ਹੈ ਤੇ ਅੱਗੇ ਗੱਲ ਕਰਦੇ ਹਾਂ ਸਨ ਐਲਰਜੀ ਕੀ ਹੋਵੇਗਾ ਜੇਕਰ ਸਾਨੂੰ ਦਿਨੇ ਧੁੱਪ ਵਿੱਚ ਘੁੰਮਣ ਤੋਂ ਮਨਾਹੀ ਹੋਵੇ ਮਤਲਬ ਫਰਾਂਸ ਦੇ ਰਹਿਣ ਵਾਲੇ ਇਹ ਦੋਨੋਂ ਜੁੜਵਾ ਭਰਾ ਵੈਨਸਿਟ ਤੇ ਥੋਮਸ ਨੂੰ ਸਨ ਐਲਰਜੀ ਹੈ ਮਤਲਬ ਇਹ ਸਿਰਫ ਰਾਤ ਨੂੰ ਆਜ਼ਾਦੀ ਨਾਲ ਘੁੰਮ ਸਕਦੇ ਨੇ ਤੇ ਜੇਕਰ ਇਹਨਾਂ ਨੂੰ ਬਾਈ ਚਾਂਸ ਦਿਨ ਵਿੱਚ ਬਾਹਰ ਨਿਕਲਣਾ ਪੈਂਦਾ ਤਾਂ ਇਹਨਾਂ ਨੂੰ ਸਾਰਾ ਸਰੀਰ ਸਿਰ ਤੋਂ ਪੈਰਾਂ ਤੱਕ ਢੱਕ ਕੇ ਨਿਕਲਣਾ ਪੈਂਦਾ ਹੈ ਤਾਂ ਕਿ ਸੂਰਜ ਦੀ ਇੱਕ ਵੀ ਕਿਰਨ ਇਹਨਾਂ ਦੀ ਚਮੜੀ ਨੂੰ ਸਿੱਧਾ ਟੱਚ ਨਾ ਕਰ ਸਕੇ ਤੇ ਇਹ ਇਸ ਕਰਕੇ ਹੈ ਕਿਉਂਕਿ ਜਦੋਂ ਇਹ ਪੈਦਾ ਹੋਏ ਸੀ ਉਦੋਂ ਇਹਨਾਂ ਦੀ ਚਮੜੀ ਆਮ ਤੋਂ ਬਹੁਤ ਜ਼ਿਆਦਾ ਸੈਂਸਿਟਿਵ ਸੀ ਤੇ ਸੂਰਜ ਤੋਂ ਨਿਕਲਣ ਵਾਲੀ ਅਲਟਰਾ ਵਾਇਲੈਂਟ ਰੇਡੀਏਸ਼ਨ ਜੇ ਇਹਨਾਂ ਦੀ ਚਮੜੀ ਨੂੰ ਲੱਗ ਗਈ ਤਾਂ ਇਹਨਾਂ ਦੀ ਮੌਤ ਵੀ ਹੋ ਸਕਦੀ ਹੈ ਤੇ ਇਸ ਕਰਕੇ ਇਹ ਬਾਹਰ ਜ਼ਿਆਦਾਤਰ ਰਾਤ ਨੂੰ ਹੀ ਨਿਕਲਦੇ ਨੇ ਪਰ ਜੇਕਰ ਦਿਨ ਵਿੱਚ ਨਿਕਲਣਾ ਪਵੇ ਤਾਂ ਇਹ ਸਪੈਸ਼ਲ ਸੂਟ ਪਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਕੋਈ ਤਕਲੀਫ ਨਾ ਹੋਵੇ ਤੇ ਇਹਨਾਂ ਨੇ ਸਕੂਲ ਦੀ ਪੜ੍ਹਾਈ ਵੀ ਸਪੈਸ਼ਲ ਕੱਪੜੇ ਪਾ ਕੇ ਹੀ ਪੂਰੀ ਕੀਤੀ ਸੀ ਤੇ ਇਹ ਸੂਟ ਸਪੇਸ ਸੂਟ ਵਰਗਾ ਲੱਗਦਾ ਹੈ ਤੇ ਇਹ ਕੰਡੀਸ਼ਨ ਨੂੰ ਜ਼ੀਰੋ ਡਾਰਮਾ ਪਿਗਮੈਂਟੂ ਸੈਮ ਕਿਹਾ ਜਾਂਦਾ ਹੈ ਮਤਲਬ ਕਿ ਸਨਲਾਈਟ ਇਹਨਾਂ ਨੂੰ ਮਾਰ ਸਕਦੀ ਹੈ ਤੇ ਅੱਗੇ ਗੱਲ ਕਰਦੇ ਹਾਂ ਚੀਨ ਦੀ ਦੀਵਾਰ ਚੀਨੀ ਰਾਜੇ ਕਿਨ ਸ਼ੀ ਹੁਆਂਗ ਨੇ ਬਣਾਉਣੀ ਸ਼ੁਰੂ ਕੀਤੀ ਸੀ ਤੇ ਇਸ ਨੂੰ ਬਣਨ ਵਿੱਚ 2000 ਸਾਲ ਲੱਗ ਗਏ ਸੀ ਜਿਸ ਕਰਕੇ ਇਸ ਨੂੰ ਅਲੱਗ ਅਲੱਗ ਰਾਜਿਆਂ ਨੇ ਬਣਾਉਣ ਵਿੱਚ ਸਹਿਯੋਗ ਦਿੱਤਾ ਤੇ ਅੱਜ ਇਸ ਨੂੰ ਬਣੀ ਨੂੰ 2300 ਸਾਲ ਤੋਂ ਵੱਧ ਹੋ ਗਏ ਨੇ ਇਸ ਤੋਂ ਇਸ ਦੀ ਮਜ਼ਬੂਤੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਤੇ ਇਹ ਕੋਈ ਛੋਟੀ ਮੋਟੀ ਦੀਵਾਰ ਨਹੀਂ ਹੈ ਇਸ ਦੀ ਪੂਰੀ ਲੰਬਾਈ 21,196 ਕਿਲੋਮੀਟਰ ਦੀ ਹੈ ਤੇ ਇਸ ਦੀ ਲੰਬਾਈ ਦਾ ਅੰਦਾਜ਼ਾ ਲਾਉਣ ਲਈ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਅਸੀਂ ਦੱਸ ਦਈਏ ਕਿ ਪੰਜਾਬ ਤੋਂ ਕੇਰਲਾ 2900 ਕਿਲੋਮੀਟਰ ਦੇ ਲਗਭਗ ਹੈ ਮਤਲਬ ਕਿ ਪੰਜਾਬ ਤੋਂ ਕੇਰਲਾ ਜੇਕਰ ਤੁਸੀਂ 4 ਵਾਰ ਅਪ ਡਾਊਨ ਕਰੋਗੇ ਇੰਨੀ ਇਸ ਕੰਧ ਦੀ ਲੰਬਾਈ ਹੈ ਤੇ ਇਸ ਦੀਆਂ ਇੱਟਾਂ ਨੂੰ ਜੋੜਨ ਲਈ ਚੌਲਾਂ ਦੇ ਆਟੇ ਦਾ ਇਸਤੇਮਾਲ ਕੀਤਾ ਗਿਆ ਸੀ ਤੇ ਇਸ ਨੂੰ 1970 ਵਿੱਚ ਆਮ ਲੋਕਾਂ ਦੇ ਦੇਖਣ ਲਈ ਖੋਲਿਆ ਗਿਆ ਤੇ ਇਸ ਦੀਵਾਰ ਦੀ ਲੰਬਾਈ 9 ਫੁੱਟ ਤੋਂ ਲੈ ਕੇ 35 ਫੁੱਟ ਤੱਕ ਹੈ ਤੇ ਇਹ ਬਾਹਰ ਤੋਂ ਆਉਣ ਵਾਲੇ ਹਮਲਾਵਰਾਂ ਤੋਂ ਬਚਾਉਣ ਲਈ ਹੀ ਬਣਾਈ ਗਈ ਸੀ ਕਿਉਂਕਿ ਉਸ ਸਮੇਂ ਰਾਜੇ ਇਸ ਇਲਾਕੇ ਨੂੰ ਦੱਬਣ ਲਈ ਯੁੱਧ ਛੇੜ ਲੈਂਦੇ ਸੀ ਤੇ ਇਹ ਦੀਵਾਰ ਕਈ ਜਗ੍ਹਾ ਤੇ ਪਹਾੜਾਂ ਤੇ ਵੀ ਬਣੀਆਂ ਜਿਸ ਕਰਕੇ ਉਚਾਈ ਤੋਂ ਹਮਲਾਵਰ ਦੂਰ ਤੋਂ ਦਿਖ ਜਾਂਦਾ ਸੀ ਤੇ ਇੰਨੀ ਲੰਬੀ ਦੀਵਾਰ ਹੋਣ ਕਾਰਨ 1960 ਤੇ 70 ਦੇ ਵਿੱਚ ਲੋਕਾਂ ਨੇ ਇਸ ਦੀਵਾਰ ਨੂੰ ਤੋੜ ਕੇ ਪੱਥਰ ਚੋਰੀ ਕਰਨੇ ਸ਼ੁਰੂ ਕਰ ਦਿੱਤੇ ਤੇ ਇੱਥੋਂ ਇੱਟਾਂ ਲੈ ਕੇ ਲੋਕਾਂ ਨੇ ਆਪਣੇ ਘਰ ਬਣਾਉਣੇ ਸ਼ੁਰੂ ਕਰ ਦਿੱਤੇ ਸੀ ਜਿਸ ਨੂੰ ਦੇਖਦੇ ਹੋਏ ਸਰਕਾਰ ਨੇ ਕੁਝ ਕਠੋਰ ਕਾਨੂੰਨ ਬਣਾਏ ਤੇ ਜਿਸ ਤੋਂ ਬਾਅਦ ਇਹ ਚੋਰੀ ਘੱਟ ਹੋਈ ਪਰ ਪੂਰੀ ਤਰ੍ਹਾਂ ਬੰਦ ਨਹੀਂ ਤੇ ਇਸ ਦੇ ਨਾਲ ਹੀ ਇਸ ਦੀਵਾਰ ਦੇ ਨਾਮ ਸਭ ਤੋਂ ਲੰਬੀ ਕਬਰਸਤਾਨ ਦਾ ਰਿਕਾਰਡ ਵੀ ਦਰਜ ਹੈ ਮਤਲਬ ਕਿਹਾ ਜਾਂਦਾ ਹੈ ਕਿ ਜੇ ਕੋਈ ਮਜ਼ਦੂਰੀ ਚੰਗੀ ਤਰ੍ਹਾਂ ਨਹੀਂ ਕਰਦਾ ਸੀ ਜਾਂ ਉਂਝ ਕਿਸੇ ਕਾਰਨ ਮਰ ਜਾਂਦਾ ਸੀ ਤਾਂ ਉਸ ਨੂੰ ਇਸ ਦੀਵਾਰ ਦੇ ਵਿੱਚ ਹੀ ਚਿਣ ਦਿੱਤਾ ਜਾਂਦਾ ਸੀ ਜਿਸ ਕਰਕੇ ਇੱਥੇ 10 ਲੱਖ ਤੋਂ ਵੱਧ ਲੋਕਾਂ ਨੂੰ ਚਿਣਿਆ ਗਿਆ ਹੈ ਤੇ ਇਸ ਕਰਕੇ ਇਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਕਬਰਿਸਤਾਨ ਕਿਹਾ ਜਾਂਦਾ ਹੈ ਤੇ ਅੱਗੇ ਗੱਲ ਕਰਦੇ ਹਾਂ ਜਿਵੇਂ ਕਿ ਅਸੀਂ ਪਿਛਲੀ ਵੀਡੀਓ ਵਿੱਚ ਪੁੱਛਿਆ ਸੀ ਕਿ ਜੇਕਰ ਤੁਹਾਨੂੰ ਮੌਤ ਦੇ ਕਾਰਨ ਤੇ ਮੌਤ ਦੇ ਸਾਲ ਵਿੱਚੋਂ ਕਿਸੇ ਚੀਜ਼ ਨੂੰ ਜਾਣਨ ਦਾ ਮੌਕਾ ਮਿਲੇ ਤਾਂ ਤੁਸੀਂ ਕੀ ਜਾਣਨਾ ਜ਼ਰੂਰੀ ਸਮਝੋਗੇ ਸੋ ਬਹੁਤ ਸਾਰੇ ਭਰਾਵਾਂ ਨੇ ਕਿਹਾ ਸੀ ਕਿ ਮੌਤ ਦਾ ਕਾਰਨ ਤੇ ਬਹੁਤ ਸਾਰੇ ਭਰਾਵਾਂ ਨੇ ਕਿਹਾ ਸੀ ਕਿ ਮੌਤ ਦਾ ਦਿਨ ਜਾਂ ਸਾਲ ਤੇ ਕੁਝ ਦਾ ਜਵਾਬ ਇਹ ਵੀ ਸੀ ਕਿ ਸਾਨੂੰ ਦੋਨੋਂ ਨਹੀਂ ਜਾਣਨੇ ਚਾਹੀਦੇ ਤੇ ਇਹਨਾਂ ਦੇ ਕਮੈਂਟ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਸੋ ਕਈ ਬੰਦਿਆਂ ਨੂੰ ਇੱਦਾਂ ਵੀ ਲੱਗਿਆ ਸੀ ਕਿ ਕਿਤੇ ਅਸੀਂ ਅਸਲ ਵਿੱਚ ਉਹਨਾਂ ਨੂੰ ਮੌਤ ਦਾ ਸਾਲ ਜਾਂ ਕਾਰਨ ਦੱਸਣਾ ਹੈ ਸੋ ਨਾ ਭਰਾਵੋ ਅਸੀਂ ਬਾਬਿਆਂ ਵਾਲਾ ਕੰਮ ਥੋੜ੍ਹੋ ਕਰ ਰਹੇ ਹਾਂ ਵੈਸੇ ਅਸਲ ਵਿੱਚ ਬਾਬੇ ਵੀ ਨਹੀਂ ਦੱਸ ਸਕਦੇ ਸੋ ਇਹ ਇੱਕ ਸਟੱਡੀ ਦੇ ਤੌਰ 'ਤੇ ਕੁਐਸਚਨ ਪੁੱਛਿਆ ਗਿਆ ਸੀ ਸੋ ਇਸ ਦਾ ਕਾਰਨ ਸਿਰਫ ਇੰਨਾ ਹੀ ਜਾਣਨਾ ਸੀ ਨਾ ਕਿ ਅਸੀਂ ਤੁਹਾਨੂੰ ਝੂਠਾ ਜਿਹਾ ਫਿਊਚਰ ਦੱਸਣਾ ਸੀ ਕਿ ਕਦੋਂ ਤੁਹਾਡੇ ਨਾਲ ਕੀ ਹੋਣਾ ਤੇ ਜੇਕਰ ਅਸੀਂ ਕਹੀਏ ਤਾਂ ਇਨਸਾਨ ਲਈ ਦੋਨੋਂ ਜਾਣਨੇ ਖਤਰਨਾਕ ਸਾਬਤ ਹੋ ਸਕਦੇ ਨੇ ਤੇ ਇਹ ਕਿਵੇਂ ਹੋ ਸਕਦੇ ਨੇ ਇਹ ਇੱਕ ਉਦਾਹਰਨ ਦੇ ਜ਼ਰੀਏ ਸਮਝਦੇ ਹਾਂ ਮੰਨ ਲਓ ਜੇਕਰ ਸਾਡੀ ਮੌਤ ਦਾ ਕਾਰਨ ਪਤਾ ਲੱਗ ਗਿਆ ਕਿ ਸਾਡੀ ਮੌਤ ਤਿੱਖੀ ਚੀਜ਼ ਨਾਲ ਜਾਂ ਪਾਣੀ ਵਿੱਚ ਡੁੱਬਣ ਨਾਲ ਜਾਂ ਕਾਰ ਐਕਸੀਡੈਂਟ ਵਿੱਚ ਹੋਵੇਗੀ ਤਾਂ ਅਸੀਂ ਸਾਰੀ ਉਮਰ ਤਿੱਖੀ ਚੀਜ਼ ਤੋਂ ਡਰੀ ਜਾਵਾਂਗੇ ਜੇ ਪਾਣੀ ਵਿੱਚ ਡੁੱਬਣ ਨਾਲ ਹੋਵੇਗੀ ਤਾਂ ਅਸੀਂ ਪਾਣੀ ਤੋਂ ਡਰਨ ਲੱਗਾਂਗੇ ਤੇ ਜੇਕਰ ਕਾਰ ਐਕਸੀਡੈਂਟ ਮੌਤ ਦਾ ਕਾਰਨ ਹੋਵੇਗਾ ਤਾਂ ਅਸੀਂ ਕਾਰ ਚਲਾਉਣ ਤੋਂ ਡਰਨ ਲੱਗਾਂਗੇ ਬਾਹਰ ਜਾਣਾ ਘੁੰਮਣਾ ਫਿਰਨਾ ਬੰਦ ਕਰ ਦੇਵਾਂਗੇ ਤੇ ਇਸ ਕਰਕੇ ਮੌਤ ਅਚਾਨਕ ਆਉਣਾ ਹੀ ਵਧੀਆ ਹੈ ਤੇ ਇਸ ਕਰਕੇ ਜੇਕਰ ਮੌਤ ਦਾ ਕਾਰਨ ਪਤਾ ਹੋਵੇ ਤਾਂ ਅਸੀਂ ਇੱਕ ਦਿਨ ਮਰਨ ਦੀ ਬਜਾਏ ਹਰ ਰੋਜ਼ ਮਰਾਂਗੇ ਤੇ ਜੇਕਰ ਸਾਲ ਜਾਂ
ਜਿਹੜਾ ਦਿਨ ਦਾ ਪਤਾ ਲੱਗ ਗਿਆ ਤਾਂ ਇਨਸਾਨ ਉਸ ਸਾਲ ਤੱਕ ਜਾਂਦੇ ਜਾਂਦੇ ਇੰਨਾ ਜ਼ਿਆਦਾ ਨੈਗੇਟਿਵ ਹੋ ਜਾਵੇਗਾ ਕਿ ਬਿਨਾਂ ਕੁਝ ਚੰਗਾ ਸੋਚੇ ਅਸੀਂ ਉਸ ਸਾਲ ਬਾਰੇ ਸੋਚ ਕੇ ਹੀ ਟੈਨਸ਼ਨ ਲੈਂਦੇ ਰਹਾਂਗੇ। ਉਸ ਸਾਲ ਤੱਕ ਸ਼ਾਇਦ ਪਹੁੰਚੇ ਹੀ ਨਾ, ਉਸ ਤੋਂ ਪਹਿਲਾਂ ਹੀ ਮਰ ਜਾਵੇ। ਤੇ ਹੁਣ ਬਹੁਤ ਸਾਰੇ ਲੋਕਾਂ ਦਾ ਸੋਚਣਾ ਇਹ ਵੀ ਹੈ ਕਿ ਇਨਸਾਨ ਪੋਜ਼ਿਟਿਵ ਤਰੀਕੇ ਨਾਲ ਸੋਚ ਕੇ ਆਪਣੀ ਬਚੀ ਜ਼ਿੰਦਗੀ ਨੂੰ ਸੁਧਾਰ ਸਕਦਾ ਹੈ ਤੇ ਬਹੁਤ ਸਾਰੇ ਕੰਮ ਕਰ ਸਕਦਾ ਹੈ। ਸੋ ਅਜਿਹੇ ਇਨਸਾਨ ਦਾ ਨਾ ਹੋਣਾ ਅਸੀਂ ਕਦੇ ਵੀ ਨਹੀਂ ਕਹਾਂਗੇ। ਅਜਿਹੇ ਇਨਸਾਨ ਹੋ ਸਕਦੇ ਨੇ ਪਰ 100 ਵਿੱਚੋਂ 5-10% ਮੁਸ਼ਕਲ ਨਾਲ, ਕਿਉਂਕਿ ਇਨਸਾਨ ਨੂੰ ਜਦੋਂ ਕਿਸੇ ਛੋਟੀ ਜਿਹੀ ਬਿਮਾਰੀ ਬਾਰੇ ਪਤਾ ਲੱਗ ਜਾਂਦਾ ਹੈ ਉਹ ਤਾਂ ਉਸ ਵਕਤ ਹੀ ਟੈਨਸ਼ਨ ਲੈ ਕੇ ਬਹਿ ਜਾਂਦਾ ਹੈ, ਜਾਂ ਫਿਰ ਛੋਟੇ ਜਿਹੇ ਨਿੱਕੇ ਜਿਹੇ ਕਿਸੇ ਕੰਮ ਜਾਂ ਘਾਟਾ ਪੈਣ ਕਾਰਨ ਟੈਨਸ਼ਨ ਲੈ ਜਾਂਦਾ ਹੈ। ਪਰ ਜਦੋਂ ਉਸ ਨੂੰ ਇਹ ਪਤਾ ਲੱਗ ਗਿਆ ਕਿ ਉਸਦੀ ਮੌਤ ਇਸ ਦਿਨ ਜਾਂ ਇਸ ਸਾਲ ਹੋਵੇਗੀ ਤਾਂ ਕਿ ਉਹ ਟੈਨਸ਼ਨ ਨਹੀਂ ਲਵੇਗਾ। ਸੋ ਇਨਸਾਨ ਇਹ ਚੀਜ਼ ਨੂੰ ਜਾਣਨ ਲਈ ਉਤਸ਼ਾਹ ਤਾਂ ਬਹੁਤ ਰਹਿੰਦਾ ਹੈ, ਪਰ ਜੇਕਰ ਉਸ ਨੂੰ ਇਸ ਚੀਜ਼ ਬਾਰੇ ਪਤਾ ਲੱਗ ਗਿਆ ਤਾਂ ਉਹ ਟੈਨਸ਼ਨ ਵਿੱਚ ਆ ਸਕਦਾ ਹੈ। ਸੋ ਇਸ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ। ਜਿਵੇਂ ਕਿ ਇਨਸਾਨ ਅਫੈਰ ਜਾਣਨਾ ਤਾਂ ਪਸੰਦ ਕਰਦਾ ਹੈ, ਪਰ ਜਦੋਂ ਉਸ ਨੂੰ ਪਤਾ ਲੱਗ ਜਾਂਦਾ ਹੈ ਤਾਂ ਕਿ ਉਹ ਉਸ ਨੂੰ ਪੋਜ਼ਿਟਿਵਿਟੀ ਵਿੱਚ ਲੈਂਦਾ ਹੈ, ਬਲਕਿ ਉਸ ਤੋਂ ਬਾਅਦ ਹਸ਼ਰ ਬਹੁਤ ਮਾੜੇ ਹੁੰਦੇ ਨੇ। ਸੋ ਇੱਥੇ ਵੀ ਉਹੀ 5-7% ਵਾਲਾ ਫਾਰਮੂਲਾ ਕੰਮ ਕਰਦਾ ਹੈ, ਮਤਲਬ 5-7% ਲੋਕ ਹੀ ਇਸ ਨੂੰ ਪੋਜ਼ਿਟਿਵਿਟੀ ਨਾਲ, ਠੰਡੇ ਦਿਮਾਗ ਨਾਲ ਹੈਂਡਲ ਕਰ ਪਾਉਂਦੇ ਨੇ, ਨਹੀਂ ਆਮ ਤੌਰ 'ਤੇ ਤਾਂ ਡੰਡਾ ਖੜਕਦਾ ਹੀ ਦਿਖਦਾ। ਸੋ ਲਾਸਟ ਵਿੱਚ ਅਸੀਂ ਇਹੀ ਕਹਾਂਗੇ ਕਿ ਸ਼ੋਪਿੰਗ ਤਾਂ ਅਸੀਂ ਕਦੇ ਨਾ ਕਦੇ ਔਨਲਾਈਨ ਕਰਦੇ ਹੀ ਰਹਿੰਦੇ ਹਾਂ, ਪਰ ਕੈਸ਼ ਕਰੋ ਆਲ ਇਨ ਵਨ ਇੱਕ ਅਜਿਹੀ ਐਪ ਹੈ ਜੋ ਕਿ ਸਾਨੂੰ ਸ਼ੋਪਿੰਗ ਕਰਨ ਦੇ ਫ੍ਰੀ ਪੈਸੇ ਦੇ ਰਹੀ ਹੈ। ਸੋ ਇਸ ਦੇ ਵਿੱਚ ਮਾੜਾ ਕੀ ਹੈ? ਸੋ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਨਾਲ ਦੀ ਨਾਲ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਇਨਫੋਰਮੇਸ਼ਨ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ, ਉੱਥੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਮਿਲਦਾ ਹੈ। ਤੇ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਥੈਂਕ ਯੂ, ਧੰਨਵਾਦ।